अज का पवित्र वचन असल में स्वर्ग राज की तैयारी लिए प्रेरित है। मैं की बोलिया मेरे मगर बोलियो एक लाइन बस मुक गई, इन्नी लाइन ही सी। अज का वचन फिर असल में स्वर्ग राज की तैयारी लिए प्रेरित है। बोलियो तो हाँ, हुण लाइन पूरी हुई है। अगे तो घाचे माचे करते अद्धिया ने, कहिंदे हुणे दूरों किहड़ा पादरी नूं सुणना, मूंह लाई जाओ, हाजरी भरनी है। आपां इत्थे हाजरियां नहीं भरदे, ध्यान रखना, इत्थे असी अपना दिल प्रभु दे अगे अर्पण करदे हां। हालेलुया। सो बहुत ही ध्यानपूर्वक अखां खोल के, कन्न भी खोल के और बड़ी सुचमता दे नाल प्रभु दे नाम नूं जपना है, क्योंकि उसने कहा मैं पवित्र हाँ, तुसीं की बनो, तुसीं भी पवित्र बनो। आओ अपना सज्जा हाथ स्वर्गां दे वल उठाइए, अपनी अखां नूं बंद करिए। मेरा पूरा भरोसा है अज हर बंदा प्रभु दी हजूरी विचों अपनी बरकत आशीष चंगयाई नूं पा के जाएगा। अपनी अखां नूं बंद कर लईए ते कहिए प्रभु येसु जी मेरे ते कृपा करो, जिहड़ा वचन आ रहा वो मेरे दिल दीआं तख्तीआं ते जमा हो जाए। आमीन। हालेलुया, वाओ वाओ, हालेलुया, प्रेज द लॉर्ड। प्रभु थानू बरकत देन, रूह खुश हो गई। तुसी हालेलुया इन्ने वधिया तरीके ना, हौसले ना किया, एडे जज्बे नाल किया, एडी बुलंद आवाज नाल किया, क्योंकि प्रभु एहो जिहे लोकां नू पसंद करदे आ हमेशा। ते अज फिर असी इस आत्मक क्लास दे विच आए हां। अज विश्वासी ओ बीज, मैं फिर इहदा दूसरा हिस्सा लैके आ रहा, 99% ठग, इहदा दूजा हिस्सा है। अज आओ असी बड़े ध्यान दे नाल सुनदे हां। थोड़ा जिहा औखा होना, अज दी औखियाई है, झल लो, ते अगली वारी फिर मैं इहदियां बरकतां ते बोलना शुरू करना। दो हफ्ते बरकतां ते बोलन दी कोशिश करांगा जदों भी मैनूं मौका मिल गया। ते अज लैसन थोड़ा जिहा सख्त आ, कई कई वारी न्याणे स्कूल नहीं जाते, उन्होंने पुछो अज की, कहिंदे अज मास्टर ने, अज भैन जी ने आ पढ़ाउणा, ये मैनू आउंदा नहीं, इस करके अज मैं छुट्टी कर लैनी। सो इन छुट्टियां करके काम नहीं बनना, ये सीखना पैना और टैसट देने पैने ने, पास होना पैना, फिर जाके असी प्रभु दे किंगडम दे विच जा सकते हैं, प्रवेश कर सकते हैं, तो उहदे ताज नूं हासिल कर सकते हैं। हालेलुया, हालेलुया, वाओ वाओ, इदा इदा बोलना जिदा हुणे हुणे चाह पी के बैठे होंदे, गड़गंज पा के रखनी पंजाबीओ यीशु मसीह दे नां दी। हालेलुया, वाह, मैनूं इदा लगदा कि इदा भरे आ ना बंदे जोश दे नाल, फट्टे चक देणगे अज शैतान दे। चक दोगे? वेरी गुड, प्राइज द लॉर्ड, प्रभु थानू बरकत देन। आओ हौली हौली अपनी लाइन ते चढ़दे हां ते देखते हैं अज प्रभु का वचन सानू की सिखाना चाहता है। लिखिया अज विश्वासी ओ बीज, जिस नाल असी परताए जाते हैं, परखे जाते हैं, धर्मी ठहराए जाते हैं, उस बीज का जाने अणजाने विच असी बहुत वड्डा नाश कर रहे हैं, ते उहदे आधार ते जिहड़ी बरकत सानू मिलनी है असी उस बरकत नू गवा रहे हैं। जाने अणजाने विच असी ठोकरां मार रहे हैं, उस बरकत दे पिछे भज रहे हैं, पर बाइबल दा वचन, बाइबल दा पवित्र कथन ये बयान करता है कि तुसी बरकतां दे पिछे नहीं भजोगे, पर बरकतां तुहाडे पिछे, बोलो, भजणगियां। कौन? बरकतां। ते अज आप जी ने नोट करना है कि विश्वासी बरकतां दे पिछे भज रहा जां बरकतां विश्वासी दे पिछे भज रहीआं। अज मैं इहो जिहा वचन पढ़ांगा जिथे तुहानूं समझ लग जाएगी कि बरकतां ने साडे पिछे भजना या असी बरकतां दे पिछे नहीं भजना। असी किहदे पिछे भजना? यीशु मसीह दे पिछे भजना है। सो इस सिक्ख्या नूं प्राप्त करन वाले दूजिआं नूं जीउण दा ब्रिश बना सकदे आ। ध्यान करिओ, ये गल्लां बहुत इंपॉर्टेंट ने।
अज दे प्रचार विच तुसी मजबूर हो जाण। कईयां दियां पत्नियां ने अपने पतियां वल वेखणा टेढ़ी जी अख नाल, ते कई पतियां ने पत्नियां वल वेखणा टेढ़ी अख दे नाल। देखण नूं मजबूर हो जाणा तुसी अज, पता क्यों? आए भावें तुसी इकट्ठे ही आ, पर थानूं पता भी कित्थे कित्थे कमियां एक दूजे दियां, केड़ा रोकदा है यह काम करन तों। इस करके कईयां ने घर जाके भी दसण तों संकोच करना, कहना रहण दो दसण नूं, फिर उन्होंने उस हुक्म नूं पूरा करन दी कोशिश करनी है। कईयां दे विचार होणे आ साडे हालातां बारे, इन्हां नूं की पता ये बाणी किहदे वल्लों आ? परमेश्वर दे वल्लों आ। की परमेश्वर नूं तुहाडे हालातां दा पता नहीं? परमेश्वर नूं तुहाडे हालातां दा पता है। वह सुनो भी, अज वह तुहाडे हालातां नूं बदलना ही तो चाहुंदा है, ताही तो अज तुहानूं इहो जिहे वचनां दे नाल भरपूर करना चाहुंदा है। कहौतां दा एक अध्याय उहदी 33 नंबर पंक्ति नूं पंजाबी दे विच देखदे आं, परमेश्वर दा पवित्र वचन की सरवण करदा, पढ़िए जी जरा। पर जो मेरी सुणदा है, जो मेरी सुणदा है, जेड़ा आदमी, रब दा वचन कहिंदा जेड़ा आदमी मेरी सुणदा है। बहुत सारे आ सुणदे नहीं आ, उन्हां नूं लगदा इदां हुंदा वी उह सुणदे आ, पर उह सुणदे नहीं आ। पर प्रभु दा वचन की कहिंदा? जेड़ा मेरी सुणदा है, हाँ जी, उह सुख नाल वसेगा। वाह, किदां वसूगा उह? सुख नाल। ते अज आदमी दी अरदास की हुंदी है? अज आदमी दी बेनती की हुंदी है? वो कहिंदा परमात्मा सुख दा दिन चढ़ाई, सुख दा साल चढ़ाई, सुखा मंगदा है। ते प्रभु दा वचन अज सानू की कह रहा? जो सुणदा है मेरी, प्रभु दा वचन कहिंदा जिहड़ा आदमी मेरी सुणदा है ओ सुख नाल वसेगा। अगली गल, अते बला तो निरपै होके, बला तो निरपै होके। बला पता तुहानू की हुंदा? कई वारी असीं कहिंदे पता नहीं कि बला चुंबड़ गई बई, बड़े दुखी हो गए उस बला तो। कहिंदा बला तो निरपै होके, मतलब कि उस बला का डर तुहाडे जीवन दे विच नहीं आएगा, वह बला तुहानू सता नहीं सकेगी, उस बला का थोड़े जीवन पर कोई कब्जा नहीं होएगा। वह बला परमेश्वर के भय तो डरती है, क्योंकि तुसी परमेश्वर की सुन लग पैना, तो वह बला परमेश्वर तो डरती है। सो की कहिंदा अगली गल? शांति नाल रहेगा। वाह, जदों बलावां आदमी नूं चुंबड़दियां उहदी शांति भंग हो जाती है, उहदी शांति खराब हो जाती है। पर अज दा वचन की कह रहा? के ओ बला तो निरपय होके ते शांति दे नाल रहेगा। किन्ने जाने शांति दे नाल रहना चाहते हैं? वाओ, प्रेज द लॉर्ड, हालेलुया। शांति किसी औरत का नाम नहीं है इत्थे, शांति जिहड़ा आनंद है, जिहड़ी परमेश्वर दे वल्लों आशीष होंदी है, उहदा नाम शांति है। इस करके बड़े ध्यान दे नाल तुसी देखना प्रभु का वचन अज किदा सानू सिखाउंदा। कहौता 28 अध्याय उहदी 26 नंबर पंक्ति है। अज मैं थोड़ा थोड़ा टच तुहानू करवाउणा सारियां चीज़ां दा, मैनू उम्मीद है तुसी अपने वचन दे विच देखदे जाओगे और प्रभु दी आशीष नू ग्रहण करदे जाओगे। 28 उसदी 26, हाँ जी। जिहड़ा अपने आप उत्ते ही भरोसा रखदा है, अज बहुत सारे आ जिहड़े अपने उत्ते भरोसा रखदे आ, वह कहिंदे कोई नहीं पादरी प्रचार करते रहिंदे आ, जरूरी थोड़ी सारा ही मनना, उन्हां दा ते काम आ। पर प्रभु दा वचन की कहिंदा? रिपीट अगेन, जेड़ा अपने आप उत्ते ही भरोसा रखता है। जेड़ा बंदा अपने उत्ते भरोसा रखता, बहुत सारे आ वह अपनी मन मर्जी करते आ, जदों प्रभु दे कोल भी आउंदे आ प्रभु की आवाज़ नहीं सुनते, पवित्र आत्मा की आवाज नहीं सुनते। इस करके अज प्रभु का वचन की कहिंदा? जेड़ा अपने उत्ते भरोसा रखता है। देखो किदा खिताब मिलने लग्या हुण, पढ़ो जरा की लिखिया, ओ मूर्ख है। लो, ऐ जेड़े अपनी समझ वरतन वाले बंदे ने, प्रभु का वचन उन्होंने की सद रहा बई? कहिंदा ओ तां मूर्ख है। अगली गल,
पर जो मत नाल तुरदा है, हाँ जेड़ा बंदा मत नाल बुद्ध नाल तुरदा या चलदा या सफर बुद्ध दे नाल तय करदा या ओ छुड़ाया जावेगा। वाह, हुण बुद्ध की है भाई, सफर की है बुद्ध ए आ भाई, असी अपना दसवां हिस्सा प्रभु दे घर देना, समय का भी और अपनी कमाई का भी। अज दसवंध ते गल है, क्योंकि दसवंध साडी इमानत नहीं गी, ते बहुत सारे लोग दसवंध नू अपनी इमानत समझ के खर्च करते हैं, जिहदे नाल ओह गरीब तो गरीब होंदे जांदे आ। ध्यान दे नाल सुनना, कई बार आपां नू लगदा हुंदा भी बहुत औखा है दसवंध देना, सौखा बहुत है। सुनो किदां, जे अज असी 10 रुपए कमाए आ ते देने किन्ने आ, एक 9 किन्ने आ साडे आ, 9 असी खर्चने आ, पर जे 9 दे नाल सानू रज नहीं आया आना 10 नाल बनी आ, याद रखियो रहनी फिर थोड़ी है, नाले कानून तो बाहर नाले उहदी कृपा तो बाद, नाले झूठे ते नाले धर्मी नहीं असी बनाए उहदी निगाह विच, पर उहदी निगाह च धर्मी कौन है, जिहड़े उहदे वचनां नूं मन्नदे आ ते उहदे वचनां नूं पूरा करदे आ। इहदी 14 आयत पढ़ो नाल ही, इत्थे ही 28:14। हांजी, कहिंदा की सीगा, जिहड़ा अपने उत्ते भरोसा रखदा उह मूर्ख है, जिहड़ा बुद्ध दे नाल तुरदा उह छड़ाया जावेगा। जदों असीं किते फस जांदे आ फिर असीं दुहाइयां दिंदे आ, प्रभु छड़ाओ जी, पिता जी छड़ाओ। असीं चर्च नूं किन्नी किन्नी वारी कॉल करदे आ, पर प्रभु दा वचन की कहिंदा कि जेड़ा तां समझ दे नाल तुरदा आ उह छड़ाया जाऊगा। 14 च देखो की लिखिया, हांजी, धन है उह मनुख, कहिंदा धन है उह मनुख जेड़ा सदा भै मनदा है, सदा ही। बहुत सारे इदां दे आ जिहड़े सदा प्रभु दा भय नहीं मनदे, जदों दुख हुंदा है मंजे उत्ते हुंदे ने उस वेले वह भय मनदे आ प्रभु दा, उदों वह जदों आउंदे आ प्रभु दे कोल ना उदों देखण वाले हुंदे आ, उहनां दी नेचा, उहनां दी चाल, उन्हां दी बोल बाणी, उन्हां दी निम्रता, आहा क्या सदके जाइए। पर जदों उत्थों बाहर निकलदे आ थोड़े ही दिनों बाद वो सारा कुछ चेंज हो जाता। सो प्रभु का वचन सानू यह सिखाउंदा है बई, हाँ जी पढ़िए जरा रिपीट अगेन, धन है वो मनुख, धन है कहिंदा वो आदमी जिहड़ा सदा भै मनदा, हाँ सदा ही प्रभु का भै मनदा हमेशा वास्ते। हाँ जी, पर जो अपने मन नूं कठोर कर लैंदा है, बहुत सारे आज उन्होंने कठोर कर लेना मन, उन्होंने कहना कोई गल नहीं देखांगे अगले साल, सही अगले साल तो शुरू करांगे, जेड़ा अपने मन नूं कठोर कर लैंदा है वह बिपता विच पै जावेगा। हाँ, हुण अज बिपता तो बाहर आउण दा एक चंगा रास्ता प्रभु सानूं दिखाउंदे आ। मैं कईयां नूं देखदा जदों बिपता दे विच पैंदे आ फिर उस बिपता चो निकल लई किन्ना किन्ना पैसा खर्च करदे आ, जे हॉस्पिटल जांदे आ पता नहीं किन्ने लग के छुटकारा मिलना, तुरे तुरे जांदियां विच कोई बज गया पता नहीं किन्ने दे के छुटना, अचानक लाइट तेज आई पता नहीं किन्नियां चीजां सड़ जाना, पता नहीं कित्थे पर्स डिग पैना, पता नहीं कित्थे गानी गवाच जानी, पता नहीं कित्थे मुंदी डिगनी है। सो बंदे नूं ये चीज़ां जिहड़े नुकसान ने हुंदे इन्हां तों सीखना चाहीदा, छोटियां छोटियां चीज़ां तों। प्रभु दा वचन की कहिंदा जिहड़ा अपने मन नूं कठोर कर लैंदा है वह बिपता विच पै जावेगा। असीं अज अपने मन नूं कठोर नहीं करना, इहनूं नरम होण देना, क्योंकि प्रभु दा वचन इदां सानूं दसदा है तुसीं अपना पत्थर दा दिल मैनू दे दिओ मेरे कोलों किहड़ा लै लो, मास दा दिल कहिंदा मेरे कोलों लै लो। कहो तो 21:26 दे विच आपां देखदे हां प्रभु दा वचन सानू की दसदा है, ऐसे ही बुक दे विच हैगा, असीं देखदे हां। हाँ जी, कोई तो दिन भर लोभ ही करदा रहिंदा है, हाँ
ਕਹਿੰਦਾ ਕੋਈ ਕੋਈ ਆਦਮੀ ਦਿਨ ਭਰ ਲੋਭ ਕਰਦਾ ਰਹਿੰਦਾ। ਲੋਭ ਨੂੰ ਸਮਝਦੇ ਨਾ, ਬਈ ਦੇਖੀ ਜਾਣਾ ਫਲਾਨੀ ਚੀਜ਼ ਵੀ ਮੇਰੀ ਜੇਬੀ 'ਚ ਆ ਜਾਵੇ, ਫਲਾਨੀ ਚੀਜ਼ ਵੀ ਮੇਰੇ ਕੋਲ ਆ ਜਾਵੇ, ਇੱਥੋਂ ਵੀ ਬਚਾ ਲਵਾਂ, ਉੱਥੋਂ ਵੀ ਬਚਾ ਲਵਾਂ। ਸੋ ਦੈਨ ਧਿਆਨ ਇੱਦਾਂ ਦਾ ਹੁੰਦਾ, ਅਤੇ ਉਹਨਾਂ ਲੋਕਾਂ ਦੇ ਲਈ ਪ੍ਰਭੂ ਦਾ ਵਚਨ ਕੀ ਕਹਿੰਦਾ, ਕੋਈ ਤਾਂ ਦਿਨ ਭਰ ਲੋਭ ਹੀ ਕਰਦਾ ਰਹਿੰਦਾ, ਹਾਂਜੀ, ਪਰ ਧਰਮੀ ਦਿੰਦਾ ਅਤੇ ਰੁਕਦਾ ਨਹੀਂ। ਹਾਂ, ਪਰ ਜਿਹੜਾ ਧਰਮੀ ਬੰਦਾ, ਮੈਂ ਦੱਸਿਆ ਸੀ ਨਾ ਦਸਵੰਧ ਦੇਣ ਵਾਲੇ ਬੰਦੇ ਧਰਮੀ ਬਣਦੇ ਨੇ, ਆਹ ਦੇਖੋ ਬਣ ਗਿਆ। ਕਹਿੰਦਾ ਧਰਮੀ ਜਿਹੜਾ ਆ ਉਹ ਦੇਣ ਲੱਗਾ ਰੁਕਦਾ ਨਹੀਂ, ਉਹ ਨਹੀਂ ਦੱਸ ਸੋਚਦਾ ਵੀ ਨਹੀਂ ਨਹੀਂ ਐਤਕੀ ਨਹੀਂ ਕਰਕੇ, ਉਹ ਪ੍ਰਭੂ ਦਾ ਹੱਕ ਆ, ਉਹ ਪ੍ਰਭੂ ਦੇ ਬੰਦਿਆਂ ਦੇ ਲਈ ਇੱਕ ਖਾਸ ਹੁਕਮ ਆ, ਜਿਸ ਹੁਕਮ ਨੂੰ ਅਸੀਂ ਮੰਨਣਾ ਅਤੇ ਜਿਸ ਹੁਕਮ ਨੂੰ ਅਸੀਂ ਪੂਰਾ ਕਰਨਾ। ਅੱਜ ਮੈਂ ਥੋੜ੍ਹੀਆਂ ਥੋੜ੍ਹੀਆਂ ਆਇਤਾਂ ਤੁਹਾਨੂੰ ਜ਼ਿਆਦੀਆਂ ਦਿਖਾਉਣੀਆਂ ਚਾਹੁੰਦਾ ਤਾਂ ਕਿ ਤੁਹਾਨੂੰ ਇਹ ਪਤਾ ਲੱਗੇ, ਜਦੋਂ ਤੁਸੀਂ ਸਟੱਡੀ ਕਰੋ, ਘਰ ਜਾ ਕੇ ਬਾਈਬਲ ਖੋਲੋ, ਇਹਦੇ ਅਗਲੀਆਂ ਪਿਛਲੀਆਂ ਆਇਤਾਂ ਵੀ ਤੁਹਾਨੂੰ ਇਸ ਬਾਰੇ ਸੰਕੇਤ ਦੇਣ ਵੀ ਅਸੀਂ ਕਿੱਦਾਂ ਪਰਮੇਸ਼ਵਰ ਦੇ ਪਾਵਨ ਪਵਿੱਤਰ ਵਚਨ ਨੂੰ ਆਪਣੀ ਜ਼ਿੰਦਗੀ ਦੇ ਦੁਆਰਾ ਪੂਰਾ ਕਰਨਾ ਹੈ। ਬਵਿਸਤਾ ਸਾਲ ਉਸਦਾ 14 ਅਧਿਆਏ ਅਤੇ ਉਸਦੀ 22 ਨੰਬਰ ਪੰਕਤੀ ਦੇ ਵਿੱਚ ਆਪਾਂ ਦੇਖਦੇ ਹਾਂ ਪ੍ਰਭੂ ਦਾ ਵਚਨ ਕੀ ਲਿਖਿਆ ਹੈ। ਹਾਂਜੀ, ਤੁਸੀਂ ਜ਼ਰੂਰ ਆਪਣੇ ਬੀਜ ਦੀ ਸਾਰੀ ਪੈਦਾਵਾਰ ਦਾ, ਹਾਂ, ਜਿਹੜੀ ਖੇਤ ਵਿੱਚੋਂ ਵਰੇ ਦੇ ਵਰੇ ਨਿਕਲਦੀ ਹੈ ਦਸਵੰਧ ਦਿਓ। ਪ੍ਰਭੂ ਦਾ ਵਚਨ ਕੀ ਕਹਿੰਦਾ, ਜਿਹੜੀਆਂ ਖੇਤਾਂ ਵਿੱਚ ਚੀਜ਼ਾਂ ਉੱਗਦੀਆਂ ਹਰ ਸਾਲ ਉਹਨਾਂ ਚੀਜ਼ਾਂ ਦਾ ਵੀ ਤੁਸੀਂ ਦਸਵੰਧ ਦੇਣਾ। ਕਿਉਂ ਪ੍ਰਭੂ ਇਹ ਵਚਨ ਕਹਿੰਦੇ ਆ, ਕਿਉਂ ਅੱਜ ਕਲਾਮ ਸਾਡੇ ਨਾਲ ਇਹਦੇ ਬਾਰੇ ਗੱਲ ਕਰਦਾ, ਕਰਕੇ ਪ੍ਰਭੂ ਬਹੁਤ ਹੀ ਜ਼ਿਆਦੀਆਂ ਚੀਜ਼ਾਂ ਆਪਣੇ ਲੋਕਾਂ ਨੂੰ ਦੇਣੀਆਂ ਚਾਹੁੰਦੇ ਆ, ਪਰ ਜਦੋਂ ਉਹਦੇ ਵਿਧੀ ਵਿਧਾਨਾਂ ਨੂੰ ਅਸੀਂ ਤੋੜਦੇ ਹਾਂ ਤਾਂ ਅਸੀਂ ਪ੍ਰਭੂ ਦੇ ਉਹਨਾਂ ਹੁਕਮਾਂ ਨੂੰ ਪੂਰਾ ਨਹੀਂ ਕਰਦੇ, ਤਾਂ ਪ੍ਰਭੂ ਦੇ ਦੁਆਰਾ ਦਿੱਤੀਆਂ ਜਾਣ ਵਾਲੀਆਂ ਉਹਨਾਂ ਸਾਰੀਆਂ ਅਨਮੋਲ ਜਿਹੜੀਆਂ ਬਰਕਤਾਂ ਨੇ, ਅਸੀਸਾਂ ਨੇ, ਜਿਹੜੇ ਖਜ਼ਾਨੇ ਨੇ, ਅਸੀਂ ਉਹਦੇ ਤੋਂ ਵਾਂਝੇ ਰਹਿ ਜਾਂਦੇ ਹਾਂ। ਕਈ ਵਾਰੀ ਮਨ 'ਚ ਵਿਚਾਰ ਆਉਂਦਾ ਹੈ, ਭਾਈ ਆਹ ਮੇਰਾ, ਬਾਣੀ ਕਹਿੰਦੀ ਹੈ ਇਹ ਵੀ ਯਹੋਵਾ ਦੀ ਦਿੱਤੀ ਹੋਈ ਬਰਕਤ ਹੈ ਜੋ ਸਾਡੀਆਂ ਜੇਬਾਂ ਦੇ ਵਿੱਚ ਹੈ, ਜੋ ਸਾਡਾ ਬੈਂਕਾਂ ਦੇ ਅੰਦਰ ਹੈ, ਜੋ ਸਾਡੇ ਘਰਾਂ ਦੇ ਅੰਦਰ ਹੈ, ਜੋ ਸਾਡੇ ਖੇਤਾਂ ਦੇ ਅੰਦਰ ਹੈ, ਜੋ ਸਾਡੀਆਂ ਦੁਕਾਨਾਂ ਦੇ ਅੰਦਰ ਹੈ, ਉਹ ਸਾਡੀ ਤਾਕਤ ਨਹੀਂ ਆ। ਆਦਮੀ ਆਪਣੀ ਤਾਕਤ ਨਾਲ ਕੁਛ ਨਹੀਂ ਕਰ ਸਕਦਾ। ਵਚਨ ਦੇ ਵਿੱਚ ਲਿਖਿਆ ਕਿ ਪਰਮੇਸ਼ਵਰ ਹੀ ਹੈ ਜਿਹੜਾ ਤੁਹਾਨੂੰ ਤਾਕਤ ਦਿੰਦਾ ਹੈ ਤਾਂ ਕਿ ਤੁਸੀਂ ਧਰਤੀ ਉੱਤੇ ਧਨ ਕਮਾਓ। ਮੈਂ ਬਹੁਤ ਸਾਰੀਆਂ ਆਇਤਾਂ ਦੇ ਰੈਫਰੈਂਸ ਨਹੀਂ ਲੈ ਕੇ ਆਇਆ ਕਿਉਂਕਿ ਫਿਰ ਆਪਾਂ ਲੇਟ ਹੋ ਜਾਣਾ। ਸੋ ਕਹਿੰਦਾ ਕੀ ਆ, ਪਰਮੇਸ਼ਵਰ ਆਦਮੀ ਨੂੰ ਤਾਕਤ ਦਿੰਦਾ ਹੈ ਕਿ ਉਹ ਕੰਮ ਕਰੇ। ਤੁਹਾਨੂੰ ਪਤਾ ਕਿੰਨੇ ਲੋਕ ਹੈ ਜਿਹੜੇ ਕੰਮ ਨਹੀਂ ਕਰ ਸਕਦੇ, ਉਹਨਾਂ ਦੀ ਤਾਕਤ ਖਤਮ ਹੋ ਚੁੱਕੀ ਹੈ। ਜੇ ਅਸੀਂ ਪਰਮੇਸ਼ਵਰ ਦੇ ਨਾਲ, ਉਹਦੇ ਵਾਅਦਿਆਂ ਦੇ ਨਾਲ ਅਤੇ ਪਰਮੇਸ਼ਵਰ ਦੇ ਕਾਨੂੰਨ ਦੇ ਨਾਲ ਚੱਲਦੇ ਹਾਂ, ਸਾਡੇ ਵਿੱਚ ਉਹ ਆਪਣੀ ਤਾਕਤ ਨੂੰ ਭਰ ਕੇ ਰੱਖਦਾ, ਫਿਰ ਅਸੀਂ ਵੱਡੀ ਤਾਕਤ ਦੇ ਨਾਲ ਆਪਣੀ ਜ਼ਿੰਦਗੀ ਦੇ ਸਾਰੇ ਸਾਹਾਂ ਤੱਕ ਉਸ ਤਾਕਤ ਦਾ ਇਸਤੇਮਾਲ ਕਰ ਸਕਦੇ ਹਾਂ, ਅਸੀਂ ਕੰਮ ਕਰ ਸਕਦੇ ਹਾਂ। ਤਾਂ ਹੀ ਪ੍ਰਭੂ ਦਾ ਵਚਨ ਸਾਨੂੰ ਦੱਸਦਾ, ਬਵਿਸਤਾ ਸਾਰ 16 ਅਧਿਆਏ ਅਤੇ ਉਸ ਦੀ 17 ਨੰਬਰ ਪੰਕਤੀ ਦੇ ਵਿੱਚ ਦੇਖੋ ਪ੍ਰਭੂ ਦਾ ਵਚਨ ਸਾਨੂੰ ਕੀ ਦੱਸਦਾ ਹੈ। ਹਾਂਜੀ, ਹਰ ਮਨੁੱਖ ਆਪਣੇ ਵਿੱਤ ਅਨੁਸਾਰ ਦੇਵੇ। ਹਾਂ, ਵਿੱਤ ਹੈ ਤੁਹਾਡੀ ਆਪਣੀ ਤਨਖਾਹ, ਤੁਹਾਡੀ ਆਪਣੀ ਸੈਲਰੀ, ਤੁਹਾਡੀ ਕਮਾਈ। ਹਰ ਮਨੁੱਖ ਆਪਣੀ ਆਪਣੇ ਵਿੱਤ ਅਨੁਸਾਰ ਦੇਵੇ। ਹਾਂਜੀ, ਜਿਵੇਂ ਯਹੋਵਾ ਤੁਹਾਡੇ ਪਰਮੇਸ਼ਵਰ ਦੀ ਦਿੱਤੀ ਹੋਈ ਬਰਕਤ ਹੈ। ਹਾਂ, ਹੁਣ ਉਹ ਇੱਥੇ ਇਹ ਦੱਸਦਾ ਆ, ਕਹਿੰਦਾ ਇਹ ਜਿਹੜੀ ਬਰਕਤ ਆ ਇਹ ਵੀ ਮੈਂ ਤੁਹਾਨੂੰ ਦਿੱਤੀ ਆ। ਜਿਹੜੀ ਬਰਕਤ ਤੁਹਾਡੇ ਕੋਲ ਆ ਉਹ ਮੈਂ ਤੁਹਾਨੂੰ ਦੇ ਰਿਹਾ। ਇਸ ਲਈ ਉਹ ਕਹਿੰਦਾ ਉਸ ਬਰਕਤ ਦੇ ਵਿੱਚੋਂ, ਆਪਣੀ ਤਨਖਾਹ ਦੇ ਵਿੱਚੋਂ ਇਮਾਨਦਾਰੀ ਨਾਲ ਦਸਵਾਂ ਹਿੱਸਾ ਕਹਿੰਦਾ ਮੇਰੀ ਹਜ਼ੂਰੀ ਦੇ ਵਿੱਚ ਦਿਓ। ਕਿਉਂਕਿ ਗਲਤੀਆਂ ਅਧਿਆਏ 6:9 ਵਿੱਚ ਅਸੀਂ ਜਾ ਕੇ ਦੇਖਦੇ ਹਾਂ ਪ੍ਰਭੂ ਦਾ ਵਚਨ ਸਾਨੂੰ ਕੀ ਕਹਿੰਦਾ, ਇਹ ਭਲਾਈ ਕਰਨ ਵਾਲੇ ਲੋਕਾਂ ਦੀਆਂ ਨਿਸ਼ਾਨੀਆਂ ਆ ਜਿਹੜੇ ਪਰਮੇਸ਼ਵਰ ਦੇ ਨਾਲ ਪ੍ਰੇਮ ਕਰਦੇ ਹਨ। ਹਾਂਜੀ,
ਅਤੇ ਭਲਾਈ ਕਰਦਿਆਂ ਅਸੀਂ ਅੱਕ ਨਾ ਜਾਈਏ। ਕਹਿੰਦਾ ਭਲਾਈ ਕਰਦੇ ਕਿਤੇ ਅੱਕ ਨਾ ਜਾਇਓ, ਇਹ ਭਲੇ ਕੰਮ ਨੇ ਤੇ ਇਹ ਸਾਰੇ ਲੋਕ ਭਲੇ ਕੰਮ ਨਹੀਂ ਕਰ ਸਕਦੇ। ਸੋ ਪ੍ਰਭੂ ਦਾ ਵਚਨ ਇਹ ਸਾਨੂੰ ਦੱਸਦਾ ਭਲਾਈ ਕਰਦੇ ਅੱਕ ਨਾ ਜਾਇਓ। ਹਾਂਜੀ, ਕਿਉਂਕਿ ਜੇ ਹੌਸਲਾ ਨਾ ਹਾਰੀਏ ਤਾਂ ਵੇਲੇ ਸਿਰ ਵੱਢਾਂਗੇ। ਵਾਓ, ਜੇ ਬੀਜਿਆ ਹੀ ਨਹੀਂ ਤਾਂ ਵੱਢਾਂਗੇ ਕਿੱਥੋਂ? ਇਸ ਲਈ ਉਹ ਕਹਿੰਦਾ ਜਿਹਨਾਂ ਨੇ ਬੀਜਿਆ ਆ ਉਹਨਾਂ ਨੇ ਕੀ ਕਰਨਾ? ਵੇਲੇ ਸਿਰ ਵੱਢਣਾ ਵੀ ਆ। ਬੀਜਣ ਵਾਲੇ ਵੱਢਣ ਲਈ ਤਿਆਰ ਰਹਿਣ, ਕਿਉਂਕਿ ਵੱਢਣ ਦਾ ਇੱਕ ਵੇਲਾ ਹੋਰ ਹੈ ਤੇ ਬੀਜਣ ਦਾ ਇੱਕ ਵੇਲਾ ਹੋਰ ਹੈ। ਇਸ ਕਰਕੇ ਹੁਣ ਬੀਜਣ ਦਾ ਵੇਲਾ ਤੇ ਪ੍ਰਭੂ ਦਾ ਵਚਨ ਸਾਨੂੰ ਦੱਸਦਾ ਅਸੀਂ ਕਿੱਦਾਂ ਪ੍ਰਭੂ ਦੀ ਅੱਖ 'ਚ ਇਮਾਨਦਾਰ ਬਣਨਾ, ਅਸੀਂ ਕਿੱਦਾਂ ਪ੍ਰਭੂ ਦੀ ਅੱਖ ਵਿੱਚ ਧਰਮੀ ਬਣਨਾ, ਅਸੀਂ ਕਿੱਦਾਂ ਆਪਣੇ ਆਪ ਨੂੰ ਧਰਮੀ ਬਣਾਉਣਾ। ਸੋ ਪ੍ਰਭੂ ਦਾ ਵਚਨ ਸਾਨੂੰ ਦੱਸ ਰਿਹਾ ਇੱਕ ਇੱਕ ਗੱਲ ਬੜੇ ਧਿਆਨ ਪੂਰਵਕ ਸਮਝਣ ਵਾਲੀ ਹੈ, ਬੜੀ ਸੋਚਣ ਵਾਲੀ ਹੈ। ਕਈ ਇਸ ਤਰ੍ਹਾਂ ਵੀ ਸੋਚਦੇ ਆ ਪਰਮੇਸ਼ਵਰ ਸਾਡੀਆਂ ਲੋੜਾਂ ਨੂੰ ਕਿੱਦਾਂ ਪੂਰਾ ਕਰੇਗਾ। ਆ ਜਾਓ ਆਪਾਂ ਦੇਖ ਲੈਂਦੇ ਹਾਂ ਪ੍ਰਭੂ ਦਾ ਵਚਨ ਸਾਨੂੰ ਕੀ ਦੱਸਦਾ ਆਪਣੀ ਲਿਖਤ ਦੇ ਅਨੁਸਾਰ। ਫਿਲਪੀਆਂ 4 ਉਹਦੀ 19 ਦੇ ਵਿੱਚ ਲਿਖਿਆ ਕਿੱਦਾਂ ਪਰਮੇਸ਼ਵਰ ਸਾਡੀਆਂ ਜ਼ਰੂਰਤਾਂ ਨੂੰ ਪੂਰਾ ਕਰਦੇ ਹਨ। ਹਾਂਜੀ, ਅਤੇ ਮੇਰਾ ਪਰਮੇਸ਼ਵਰ, ਮੇਰਾ ਪਰਮੇਸ਼ਵਰ ਤੇਜ ਵਿੱਚ ਆਪਣੇ ਧਨ ਦੇ ਅਨੁਸਾਰ, ਤੇਜ ਵਿੱਚ ਆਪਣੇ ਧਨ ਦੇ ਅਨੁਸਾਰ ਤੁਹਾਡੀ ਹਰੇਕ ਥੁੜ ਨੂੰ ਮਸੀਹ ਯੇਸ਼ੂ ਵਿੱਚ ਸੰਪੂਰਨ ਕਰੇਗਾ। ਮੇਰਾ ਪਰਮੇਸ਼ਵਰ ਤੁਹਾਡੀ ਹਰੇਕ ਥੁੜ ਨੂੰ ਮਸੀਹ ਯੇਸ਼ੂ ਵਿੱਚ ਸੰਪੂਰਨ ਕਰੇਗਾ। ਤੁਹਾਨੂੰ ਇਹ ਸੋਚਣ ਦੀ ਲੋੜ ਨਹੀਂ ਆ, ਮੇਰੀ ਗੱਲ ਸੁਣੋ। ਕ੍ਰਿਸਮਿਸ 'ਤੇ ਤੁਸੀਂ ਦੇਖਿਆ ਕਿੰਨੇ ਪਰਿਵਾਰ, ਹਾਲਾਂਕਿ ਆਪਾਂ ਅਨਾਊਂਸ ਨਹੀਂ ਕੀਤਾ ਸੀ ਇਸ ਵਾਰ ਵੀ ਬੱਚਿਆਂ ਨੂੰ ਲੈ ਕੇ ਆਓ, ਕੋਵਿਡ ਦਾ ਕਰਕੇ ਅਸੀਂ ਨਹੀਂ ਬੁਲਾਇਆ। ਫਿਰ ਵੀ ਕਰੀਬ ਕਰੀਬ 50 ਤੋਂ 60 ਪਰਿਵਾਰ ਸੀਗੇ ਜਿਹੜੇ ਆਪਣੇ ਬੱਚਿਆਂ ਨੂੰ ਲੈ ਕੇ ਆਏ ਸੀ, ਸਾਨੂੰ ਬੱਚੇ ਮਿਲੇ ਆ। ਮੇਰੀ ਗੱਲ ਸੁਣੋ ਕਿ ਇਨਸਾਨ ਪੈਸੇ ਨਾਲ ਔਲਾਦ ਪ੍ਰਾਪਤ ਕਰ ਸਕਦਾ? ਉਹਨੂੰ ਔਲਾਦ ਮਿਲ ਸਕਦੀ ਹੈ? ਨਹੀਂ, ਪਰ ਪ੍ਰਾਰਥਨਾ ਦੇ ਨਾਲ ਇੱਦਾਂ ਪ੍ਰਭੂ ਸਾਡੀ ਹਰ ਲੋੜ ਨੂੰ, ਧਨ ਨੂੰ ਸਵਰਗ ਦੇ ਵਿੱਚੋਂ ਯੇਸ਼ੂ ਮਸੀਹ ਦੇ ਜ਼ਿੰਦਾ ਨਾਮ ਵਿੱਚ ਸੰਪੂਰਨ ਕਰਨ ਦੀ ਸ਼ਕਤੀ ਰੱਖਦਾ ਹੈ, ਜੇ ਅਸੀਂ ਉਹਦੇ ਨਾਲ ਵਫਾਦਾਰੀ ਦੇ ਵਿੱਚ ਚੱਲਾਂਗੇ। ਕਹੋਤਾ 11:24 ਦੇ ਵਿੱਚ ਦੇਖਦੇ ਹਾਂ ਕੀ ਲਿਖਿਆ। ਇੱਕ ਵਾਰ ਫਿਰ ਅਸੀਂ ਵਾਪਸ ਜਾਂਦੇ ਹਾਂ, ਕਹੋਤਾ 11:24। ਅੱਜ ਮੈਂ ਜ਼ਿਆਦਾ ਤੁਹਾਨੂੰ ਆਇਤਾਂ ਨਾਲ ਜੋੜਨਾ ਚਾਹੁੰਦਾ, ਹਾਂਜੀ, ਤਾਂ ਕਿ ਤੁਸੀਂ ਆਪਣੀ ਬਾਈਬਲ 'ਚ ਜਦੋਂ ਪੜ੍ਹੋਗੇ ਤੁਹਾਨੂੰ ਹੋਰ ਬਹੁਤ ਸਾਰੀਆਂ ਚੀਜ਼ਾਂ ਮਿਲਣਗੀਆਂ। ਲਿਖਿਆ ਕਈ ਦਸਵੰਦ ਵੀ ਦਿੰਦੇ ਨੇ ਪੂਰਾ, ਖਰਚਾ ਵੀ ਕਰਦੇ ਨੇ ਪੂਰਾ, ਬਰਕਤ ਵੀ ਰਹਿੰਦੀ ਉਹਨਾਂ ਦੇ ਕੋਲ ਪੂਰੀ। ਕਈ ਬੰਦੇ ਦਸਵੰਦ ਵੀ ਪੂਰਾ ਨਹੀਂ ਦਿੰਦੇ, ਖਰਚੇ ਵੀ ਪੂਰੇ ਨਹੀਂ ਕਰਦੇ, ਫਿਰ ਵੀ ਉਹਨਾਂ ਨੂੰ ਥੋੜ ਰਹਿੰਦੀ ਹੈ। ਇਹਦੇ ਬਾਰੇ ਪ੍ਰਭੂ ਦਾ ਵਚਨ ਕੀ ਕਹਿੰਦਾ? ਕਹੋਤਾ 11:24 ਦੇਖੋ ਕੀ ਲਿਖਿਆ। ਕੋਈ ਤਾਂ ਵੰਡਦਾ ਹੈ, ਕੋਈ ਤਾਂ ਵੰਡਦਾ ਹੈ, ਫਿਰ ਵੀ ਉਹਦਾ ਮਾਲ ਵਧਦਾ ਹੈ, ਫਿਰ ਵੀ ਉਹਦਾ ਮਾਲ ਵਧਦਾ ਹੀ ਜਾਂਦਾ। ਵੰਡਣ ਵਾਲਾ ਆਪਣੇ ਮਾਲ ਨੂੰ ਵਧਾਈ ਜਾਂਦਾ ਹੈ। ਹਾਂਜੀ, ਅਤੇ ਕੋਈ ਜੋਗ ਖਰਚ ਤੋਂ ਸਰਫਾ ਕਰਦਾ ਹੈ, ਕੋਈ ਜਿੱਥੇ ਚਾਹੀਦਾ ਉੱਥੇ ਵੀ ਕਹਿੰਦਾ ਉੱਥੇ ਸਰਫਾ ਕਰਦਾ, ਜਿੱਥੇ ਉਹਨੂੰ ਖਰਚਣਾ ਚਾਹੀਦਾ ਉੱਥੇ ਵੀ ਸਰਫਾ ਕਰਦਾ, ਫਿਰ ਤੇ ਕੰਗਾਲ ਹੀ ਰਹਿੰਦਾ ਹੈ, ਕੰਗਾਲ ਹੀ ਰਹਿੰਦਾ, ਉਹ ਤੇ ਬਰਕਤ ਨਹੀਂ ਪੈਂਦੀ, ਕਿਉਂਕਿ ਉਹ ਪ੍ਰਭੂ ਦੇ ਹੁਕਮ ਨੂੰ ਤੋੜਦਾ ਏ। ਉਹ ਆਪਣੇ ਆਪ ਵਿੱਚ ਬੁੱਧੀਮਾਨ ਆਪਣੇ ਆਪ ਨੂੰ ਸਮਝਦਾ, ਜਿਸ ਤਰ੍ਹਾਂ ਰੋਮੀਆਂ ਦੇ ਵਿੱਚ ਲਿਖਿਆ ਉਹ ਆਪਣੇ ਆਪ ਨੂੰ ਬੁੱਧੀਮਾਨ ਮੰਨ ਕੇ ਮੂਰਖ ਬਣ ਗਏ। ਪਰਮੇਸ਼ਵਰ ਨੇ ਉਹਨਾਂ ਦੇ ਮਨ ਹਨੇਰੇ ਕਰਤੇ, ਬੁੱਧਹੀਣ ਕਰਤੇ, ਅਤੇ ਉਹ ਭਲਾਈ ਨੂੰ ਛੱਡ ਕੇ, ਸੱਚਾਈ ਨੂੰ ਛੱਡ ਕੇ ਗੰਦਮੰਦ ਵਿੱਚ ਵੜ ਗਏ। ਤੇ ਅੱਜ ਅਸੀਂ ਵੀ ਜੇ ਪਰਮੇਸ਼ਵਰ ਦੇ ਹੁਕਮ ਨੂੰ ਤੋੜਦੇ ਹਾਂ ਤੇ ਅਸੀਂ ਉਹ ਰਸਤੇ ਖੋਲਦੇ ਹਾਂ ਜਿਹਨਾਂ ਰਸਤਿਆਂ ਦੇ ਵਿੱਚ ਪਰਮੇਸ਼ਵਰ ਨੇ ਜਾਣਾ ਸਾਡਾ ਮਨਾ ਕੀਤਾ, ਤੇ ਜਿੱਥੇ ਉਹ ਵੈਰੀ ਨੂੰ ਝਿੜਕਦਾ। ਕਹੋਤਾ 11:28 ਦੇ ਵਿੱਚ ਦੇਖੋ ਕੀ ਲਿਖਿਆ। ਹਾਂਜੀ, ਜਿਹੜਾ ਆਪਣੇ ਧਨ ਉੱਤੇ ਆਸਰਾ ਰੱਖਦਾ ਹੈ, ਜਿਹੜਾ ਆਪਣੇ ਧਨ ਉੱਤੇ ਆਸਰਾ ਰੱਖਦਾ। ਕਈ ਵਾਰੀ ਬੰਦੇ ਨੂੰ ਕੀ ਹੁੰਦਾ, ਪਰਮੇਸ਼ਵਰ ਤੇ ਭਰੋਸਾ ਘੱਟ ਹੁੰਦਾ, ਆਪਣੇ ਧਨ ਤੇ ਵੱਧ ਹੁੰਦਾ। ਇੱਥੇ ਇੱਕ ਗੱਲ ਨੋਟ ਕਰਿਓ, ਕਈ ਕਈ ਵਾਰੀ ਆਪਾਂ ਜਦੋਂ ਕੋਈ ਕੰਮ ਹੁੰਦਾ ਨਾ, ਆਪਾਂ ਉਹਦੇ ਲਈ ਪ੍ਰਾਰਥਨਾ ਨਹੀਂ ਕਰਦੇ, ਆਪਾਂ ਜੇਬੀ 'ਚ ਹੱਥ ਪਾਉਂਦੇ ਹਾਂ ਜਲਦੀ ਜਲਦੀ, ਅਸੀਂ ਕੋਸ਼ਿਸ਼ ਕਰਦੇ ਹਾਂ ਅਸੀਂ ਪੈਸੇ ਦੇ ਜ਼ੋਰ ਨਾਲ ਕੰਮ ਕਰਾਉਣਾ। ਪਰ ਜਿਹੜੇ ਬੰਦੇ ਇਮਾਨਦਾਰ ਪ੍ਰਭੂ ਦੇ ਨਾਲ ਵਫਾਦਾਰ ਨੇ, ਮੈਂ ਉਹਨਾਂ ਨੂੰ ਸਲਾਹ ਦਿੰਦਾ
ਜਦੋਂ ਵੀ ਕੋਈ ਕੰਮ ਕਰਨਾ ਪਹਿਲ ਦੇ ਆਧਾਰ ਤੇ ਪੈਸੇ ਨਹੀਂ ਖਰਚਣ ਦੀ ਕੋਸ਼ਿਸ਼ ਕਰਨਾ ਪਹਿਲ ਦੇ ਆਧਾਰ ਤੇ ਪਹਿਲਾਂ ਪ੍ਰਾਰਥਨਾ ਕਰਨਾ ਪ੍ਰਭੂ ਜੀ ਰਸਤਾ ਬਣਾਓ ਤੁਸੀਂ ਦੇਖੋਗੇ ਬਿਨਾਂ ਪੈਸੇ ਤੋਂ ਉੱਥੇ ਰਸਤੇ ਬਣਦੇ ਯਿਸੂ ਮਸੀਹ ਦੇ ਨਾਂ ਵਿੱਚ ਤੁਹਾਡੇ ਦਸ ਦਾ ਨੋਟ ਸੁਣੋ ਅੱਜ ਕੱਲ੍ਹ ਦਸ ਦੇ ਨੋਟ ਦਾ ਜ਼ਮਾਨਾ ਤਾਂ ਨਹੀਂ ਹੈਗਾ ਅੱਜ ਕੱਲ੍ਹ ਤਾਂ 2000 ਦੇ ਨੋਟ ਦਾ ਜ਼ਮਾਨਾ ਪਰ ਆਪਾਂ ਥੱਲਿਓਂ ਸ਼ੁਰੂ ਕਰਦੇ ਹਾਂ ਜਿਹੜਾ 10 ਦਾ ਨੋਟ ਹੈ ਨਾ ਤੁਹਾਡਾ ਉਹ 100 ਨੋਟ ਦੇ ਬਰਾਬਰ ਚੱਲੂਗਾ ਕਰਕੇ ਪ੍ਰਭੂ ਦੀ ਬਲੈਸਿੰਗ ਹੋਣੀ ਉਹਨਾਂ ਪੈਸਿਆਂ ਦੇ ਉੱਤੇ ਹਾਲੇਲੂਇਆ ਇਸ ਕਰਕੇ ਕੀ ਤੁਸੀਂ ਚਾਹੁੰਦੇ ਹੋ ਪ੍ਰਭੂ ਦੀ ਬਲੈਸਿੰਗ ਤੁਹਾਡੇ ਪੈਸਿਆਂ 'ਤੇ ਆ ਜਾਏ ਕਿ ਬਿਨਾਂ ਬਲੈਸਿੰਗ ਤੋਂ ਰੱਖਣੇ ਆ ਦੇਖ ਲਓ ਜੇ ਬਿਨਾਂ ਬਲੈਸਿੰਗ ਤੋਂ ਰੱਖਣੇ ਆ ਰੱਖ ਲਓ ਬੈਂਕ ਵੀ ਹੁਣ 5% ਦੇਣ ਲੱਗ ਪਿਆ ਪਹਿਲਾਂ 9% ਮਿਲਦਾ ਸੀ ਘਟੀ ਜਾਂਦਾ ਨਾ ਕਰਕੇ ਜਦੋਂ ਬਲੈਸਿੰਗ ਵਾਲਾ ਪੈਸਾ ਹੋਇਆ ਤੇ ਪ੍ਰਭੂ ਨੇ ਉਹਦੇ ਉੱਤੇ ਤੁਹਾਡੇ ਤੇ ਬਲੈਸਿੰਗ ਪਾਉਣ ਲੱਗ ਪੈਣਾ ਤੇ ਤੁਹਾਡਾ 100 ਦਾ ਨੋਟ ਫਿਰ ਕਿਹਦੇ ਬਰਾਬਰ ਹੋਣਾ 1000 ਦੇ ਤੇ 1000 ਵਾਲਾ ਆ ਜਾਓ ਫਿਰ ਦੇਖ ਲਓ ਕਿੱਦਾਂ ਕਰਨੀ ਆ ਸਲਾਹ ਕਰ ਲਓ ਮਨ ਦੇ ਨਾਲ ਸੋ ਦੁਬਾਰਾ ਪੜ੍ਹਿਓ ਜਰਾ ਇਸ ਆਇਤ ਨੂੰ ਹਾਂਜੀ ਜਿਹੜਾ ਆਪਣੇ ਧਨ ਉੱਤੇ ਆਸਰਾ ਜਿਹੜਾ ਆਪਣੇ ਧਨ ਤੇ ਆਸਰਾ ਕਹਿੰਦਾ ਰੱਖਦਾ ਨਾ ਹਾਂ ਉਹ ਡਿੱਗ ਪਵੇਗਾ ਲਓ ਜੀ ਪਰ ਜਿਹੜਾ ਆਪਣੇ ਪਰਮੇਸ਼ਰ ਤੇ ਆਸਰਾ ਰੱਖਦਾ ਉਹ ਸਟੈਂਡ ਰਹੇਗਾ ਉਹ ਖੜਾ ਰਹੇਗਾ ਪਰ ਜਿਹੜਾ ਧਨ ਤੇ ਆਸਰਾ ਰੱਖਦਾ ਉਹਦੇ ਡਿੱਗਣ ਦੇ ਚਾਂਸ ਹੈ ਬਾਣੀ ਕਹਿੰਦੀ ਅਗਲੀ ਗੱਲ ਪਰ ਧਰਮੀ ਹਰੇ ਪੱਤੇ ਵਾਂਗੂ ਲਹਿਲਾਉਂਗੇ ਵਾਓ ਹੁਣ ਤੁਸੀਂ ਫੈਸਲਾ ਕਰਨਾ ਤੁਸੀਂ ਸੁੱਕੇ ਪੱਤੇ ਬਣਨਾ ਕਿ ਤੁਸੀਂ ਹਰੇ ਪੱਤੇ ਬਣਨਾ ਸੁੱਕੇ ਪੱਤੇ ਕਾਹਦੇ ਕੰਮ ਆਉਂਦੇ ਆ ਤੇ ਹਰੇ ਕਾਹਦੇ ਆਉਂਦੇ ਆ ਦੇਖ ਲਓ ਹੁਣ ਸੋ ਪ੍ਰਭੂ ਅੱਜ ਸਾਨੂੰ ਇਹ ਵਚਨ ਦਿਖਾ ਰਿਹਾ ਇੱਕ ਤਸਵੀਰ ਦੇ ਰਾਹੀਂ ਅਸੀਂ ਸਿੱਖ ਰਹੇ ਹਾਂ ਕਿ ਅਸੀਂ ਇੱਕ ਹਰੇ ਹੋਏ ਪੱਤਿਆਂ ਦੇ ਵਾਂਗੂ ਜਦੋਂ ਹਵਾ ਦਾ ਬੁੱਲਾ ਆਉਂਦਾ ਉਹ ਇੱਧਰ ਉੱਧਰ ਇੰਜੋਏ ਕਰਦੇ ਆ ਅਤੇ ਜਦੋਂ ਇੰਜੋਏ ਕਰਦੇ ਆ ਜਿਹਨੂੰ ਗਰਮੀ ਲੱਗਦੀ ਹੁੰਦੀ ਉਹ ਵੀ ਥੱਲੇ ਖੜਾ ਹੋ ਕੇ ਕਹਿੰਦਾ ਹਾਂ ਹਿੱਲ ਗਏ ਪੱਤੇ ਆ ਗਈ ਹਵਾ ਵਾਹ ਵੀ ਵਾਹ ਉਹ ਵੀ ਇੰਜੋਏ ਕਰਦਾ ਪੱਤਿਆਂ ਦੇ ਨਾਲ ਕਰਕੇ ਕੀ ਹੁੰਦਾ ਇੱਦਾਂ ਹੀ ਜਦੋਂ ਤੁਸੀਂ ਇੰਜੋਏ ਕਰਨਾ ਸ਼ੁਰੂ ਕਰਨਾ ਨਾ ਆਪਣੀ ਲਾਈਫ 'ਚ ਲੋਕਾਂ ਨੇ ਤੁਹਾਡੇ ਵੱਲੋਂ ਦੇਖ ਕੇ ਇੰਜੋਏ ਕਰਨ ਲੱਗ ਪੈਣਾ ਕਹਿਣਾ ਹਾਂ ਬਈ ਉਹ ਆਇਆ ਸੀ ਉਹਨੇ ਗੱਲਾਂ ਬਾਤਾਂ ਸੁਣਾਈਆਂ ਮਜ਼ਾ ਆ ਗਿਆ ਬੋਝ ਦੂਰ ਹੋ ਗਿਆ ਕਰਕੇ ਪ੍ਰਭੂ ਦੀ ਕਿਰਪਾ ਹੋਣੀ ਆ ਤੁਹਾਡੇ ਉੱਤੇ ਹਾਲੇਲੂਇਆ ਕਿੰਨੇ ਜਾਣੇ ਚਾਹੁੰਦੇ ਆ ਕਿਰਪਾ ਸਾਡੇ ਉੱਤੇ ਆ ਜਾਵੇ ਵਾਓ ਪ੍ਰੇਜ਼ ਦਾ ਲਾਰਡ ਪਰ ਜੇ ਦੂਜੇ ਪਾਸੇ ਕੋਈ ਆਦਮੀ ਜਿਹਦੀ ਜੇਬ ਦੇ ਵਿੱਚ 50,000 ਆ ਉਹ ਆ ਕੇ ਤੁਹਾਡੇ ਕੋਲ ਬਹਿ ਜਾਵੇ ਤੇ ਗੱਲਾਂ ਕਰੇ ਉਹ ਜਿਹਦੇ ਨਾਲ ਤੁਹਾਨੂੰ ਇੱਦਾਂ ਲੱਗੇ ਵੀ ਉਹ ਮੇਰੇ ਘਸੁੰਨ ਮਾਰਦਾ ਉਹ ਗੱਲਾਂ ਕਰੇ ਉੱਦਾਂ ਨਹੀਂ ਆ ਜਿਹਦੇ ਨਾਲ ਤੁਹਾਨੂੰ ਦੁੱਖ ਲੱਗੇ ਤੁਹਾਨੂੰ ਕੀ ਲੱਗਦਾ ਉਹ ਚੰਗਾ ਜਾਂ ਜਿਹੜਾ ਪ੍ਰਭੂ ਦੀ ਕਿਰਪਾ ਦੇ ਥੱਲੇ ਆ ਉਹ ਚੰਗਾ ਹੈ ਸੋ ਇਸ ਕਰਕੇ ਪੈਸਾ ਲਾਈਫ ਵਿੱਚ ਅਹਿਮੀਅਤ ਨਹੀਂ ਰੱਖਦਾ ਸਭ ਤੋਂ ਵੱਡੀ ਤੰਦਰੁਸਤੀ ਹੈ ਜਿਹੜੀ ਬਿਨਾਂ ਪੈਸੇ ਤੋਂ ਪਰਮੇਸ਼ੁਰ ਦਿੰਦੇ ਨੇ ਹਵਾ ਬੋਲੋ ਮੁਫਤ ਹੈ ਹਵਾ ਰੋਸ਼ਨੀ ਤੰਦਰੁਸਤੀ ਤੇ ਆਦਮੀ ਅੱਜ ਕੱਲ੍ਹ ਪੈਸੇ ਨਾਲ ਤੰਦਰੁਸਤੀ ਖਰੀਦਣੀ ਚਾਹੁੰਦਾ ਪੈਸੇ ਨਾਲ ਤੰਦਰੁਸਤੀ ਨਹੀਂ ਮਿਲਦੀ ਤੰਦਰੁਸਤੀ ਮਿਲਦੀ ਹੈ ਕਿਰਪਾ ਦੇ ਨਾਲ ਤੰਦਰੁਸਤੀ ਮਿਲਦੀ ਹੈ ਕਿਰਪਾ ਦੇ ਨਾਲ ਤੇ ਕਿਰਪਾ ਕਿਹਦੀ ਪਰਮੇਸ਼ਵਰ ਦੀ ਹਾਲੇਲੂਇਆ ਇਸ ਕਰਕੇ ਕਈ ਬਾਹਲੇ ਬੰਦੇ ਇਸ ਕਰਕੇ ਵੀ ਬਿਮਾਰ ਰਹਿੰਦੇ ਆ ਕਰਕੇ ਜਿਹੜਾ ਉਹ ਕੰਮ ਕਰਦੇ ਆ ਧਨ ਕਮਾਉਂਦੇ ਆ ਉਹ ਸਾਰਾ ਆਪ ਹੀ ਖਾਈ ਜਾਂਦੇ ਜਿਹੜਾ ਰੱਬ ਦੇ ਹਿੱਸੇ ਦਾ ਉਹਨਾਂ ਨੂੰ ਪਚਦਾ ਨਹੀਂ ਇਸ ਕਰਕੇ ਉਹਨਾਂ ਨੂੰ ਰੱਬ ਦੇ ਹਿੱਸੇ ਦਾ ਰੱਬ ਨੂੰ ਦੇਣਾ ਤੇ ਆਪਣੇ ਹਿੱਸੇ ਦਾ ਆਪ ਰੱਖਣਾ ਸੋ ਪ੍ਰਭੂ ਦਾ ਵਚਨ ਕੀ ਕਹਿੰਦਾ ਕਹੋਤਾ 11:28 ਪੂਰੀ ਕਰ ਦਿਓ ਆਇਤ ਹਾਂਜੀ ਜਿਹੜਾ ਆਪਣੇ ਧਨ ਉੱਤੇ ਆਸਰਾ ਰੱਖਦਾ ਜਿਹੜਾ ਵੀ ਜਿਹੜਾ ਆਦਮੀ ਆਪਣੇ ਧਨ ਉੱਤੇ ਆਸਰਾ ਰੱਖਦਾ ਹੈ ਭਰੋਸਾ ਰੱਖਦਾ ਹੈ ਉਹ ਡਿੱਗ ਪਵੇਗਾ ਉਹ ਡਿੱਗ ਸਕਦਾ ਹੈ ਉਹਦੇ ਡਿੱਗਣ ਦੇ ਚਾਂਸ ਹੈ ਹਾਂਜੀ ਪਰ ਧਰਮੀ ਹਰੇ ਪੱਤੇ ਵਾਂਗੂ ਲਹਿਲਾਉਣਗੇ ਧਰਮੀ ਹਰੇ ਪੱਤੇ ਵਾਂਗੂ ਜਿਹੜਾ ਰੁੱਖ ਹਰਾ ਹੁੰਦਾ ਉਹਨੂੰ ਸਾਰੇ ਪਸੰਦ ਕਰਦੇ ਆ ਪਰ ਜਿਹੜਾ ਰੁੱਖ ਸੁੱਕਾ ਹੁੰਦਾ ਉਹਨੂੰ ਕੋਈ ਵੀ ਪਸੰਦ ਨਹੀਂ ਕਰਦਾ ਅਸੀਂ ਪਹਿਲਾਂ ਹੀ ਫੈਸਲਾ ਕੀਤਾ ਹੁੰਦਾ ਸੁਣੋ ਕਈ ਵਾਰੀ ਅਸੀਂ ਜਦੋਂ ਸਾਨੂੰ ਤਨਖਾਹ ਮਿਲਦੀ ਆ ਵਿੱਤੀ ਮਦਦ ਮਿਲਦੀ ਹੈ ਦਾਨ ਮਿਲਦੇ ਨੇ ਮਜ਼ਦੂਰੀਆਂ ਮਿਲਦੀਆਂ ਨੇ ਅਸੀਂ ਕਮਾਈ ਦਾ ਪੈਸਾ ਘਰ ਲੈ ਕੇ ਆਉਂਦੇ ਤਨਖਾਹਾਂ ਲੈ ਕੇ ਆਉਂਦੇ ਨੇ ਕਈ ਵਾਰੀ ਅਸੀਂ ਪਹਿਲਾਂ ਹੀ ਫੈਸਲਾ ਕੀਤਾ ਹੁੰਦਾ ਇਨਸਾਨ ਨੇ ਬਈ ਹੁਣ ਆਹ ਪੈਸੇ ਦਾ ਮੈਂ ਆਹ ਕਰਨਾ ਇਸ ਪੈਸੇ ਦਾ ਮੈਂ ਆਹ ਕਰਨਾ ਵਿੱਚ ਹੀ ਦਸਵੰਧ ਵੀ ਰਗੜਿਆ ਹੁੰਦਾ ਆਹ ਵੀ ਇੱਥੇ ਲੈ ਕੇ ਵਰਤਣਾ ਬਾਅਦ ਵਿੱਚ ਕੀ ਹੁੰਦਾ ਬਾਅਦ 'ਚ ਪਤਾ ਲੱਗਦਾ ਠੱਗੀ ਮਾਰ ਗਿਆ ਕੋਈ ਸਾਡੇ ਨਾਲ ਕੋਈ ਠੱਗੀ ਬੱਜ ਗਈ ਹੈ
ਸਾਡਾ ਨਿਸ਼ਾਨਾ ਹੁੰਦਾ ਧਨ ਨਾਲ ਕੰਮ ਕਰਨਾ। ਬਾਣੀ ਕਹਿੰਦੀ ਹੈ ਪਰਮੇਸ਼ਵਰ ਦੀ ਕਿਰਪਾ ਤੋਂ ਬਿਨਾਂ ਸੰਭਵ ਨਹੀਂ ਆ, ਸੰਭਵ ਨਹੀਂ ਆ। ਇਸ ਲਈ ਪਰਮੇਸ਼ਵਰ ਦੀ ਕਿਰਪਾ ਨੂੰ ਆਪਣੇ ਨਾਲ ਰੱਖੋ ਤੇ ਰੱਖਣਾ ਸ਼ੁਰੂ ਕਰੋ। ਮੈਂ ਪਹਿਲਾਂ ਕਿਹਾ ਸੀ ਅੱਜ ਦਾ ਲੈਸਨ ਥੋੜਾ ਜਿਹਾ ਔਖਾ ਆ, ਪਰ ਫਿਰ ਵੀ ਆਪਾਂ ਨੂੰ ਪੜ੍ਹਨਾ ਪੈਣਾ। ਬਾਣੀ ਕਹਿੰਦੀ ਹੈ ਦਸਵੰਧ ਦੇਣ ਵਾਲੇ ਹਰੇ ਪੱਤਿਆਂ ਵਰਗੇ ਹੋਣਗੇ, ਸੁੱਕਿਆਂ ਵਰਗੇ ਨਹੀਂ ਹੋਊਗੇ। ਕਹਾਉਤਾ 11:1 ਦੇ ਵਿੱਚ ਦੇਖੋ ਕੀ ਲਿਖਿਆ, ਇੱਥੇ ਹੀ ਆ, ਛਲ ਵਾਲੀ ਤੱਕੜੀ ਤੋਂ ਯਹੋਵਾ ਨੂੰ ਘਿਣ ਆਉਂਦੀ ਹੈ। ਹਾਂ ਸੁਣੋ, ਪਰਮੇਸ਼ਵਰ ਕਿਹੜੀਆਂ ਚੀਜ਼ਾਂ ਤੋਂ ਨਫ਼ਰਤ ਕਰਦੇ ਆ? ਛਲ ਵਾਲੀ ਤੱਕੜੀ ਤੋਂ। ਜਦੋਂ ਅਸੀਂ ਸਹੀ ਨਹੀਂ ਤੋਲਦੇ, ਜਦੋਂ ਅਸੀਂ ਸਹੀ ਨਹੀਂ ਮਾਪ ਤੋਲ ਕਰਦੇ, ਪ੍ਰਭੂ ਦਾ ਵਚਨ ਕਹਿੰਦਾ ਦਸਵੰਧ ਕੱਢਣ ਵੇਲੇ ਕਈ ਵਾਰੀ ਅਸੀਂ ਗੜਬੜ ਕਰਦੇ ਹਾਂ। ਅਸੀਂ ਤਾਂ 100 ਵਿੱਚ ਦਸਵੰਧ ਦੇਣਾ ਹੁੰਦਾ ਤੇ 100 ਵਿੱਚ ਅਸੀਂ ਗੜਬੜ ਕਰਦੇ ਹਾਂ, ਤੇ ਫਿਰ ਜਿਹੜਾ 100 ਵਿੱਚ ਵਫ਼ਾਦਾਰ ਨਹੀਂ ਉਹ ਲੱਖਾਂ ਵਿੱਚ ਕਿੱਦਾਂ ਵਫ਼ਾਦਾਰ ਹੋਏਗਾ? ਪ੍ਰਭੂ ਦਾ ਵਚਨ ਇਹ ਗੱਲ ਕਹਿੰਦਾ ਜਿਹੜਾ ਥੋੜੇ ਵਿੱਚ ਵਫ਼ਾਦਾਰ ਨਹੀਂ ਉਹ ਜ਼ਿਆਦੇ ਵਿੱਚ ਵਫ਼ਾਦਾਰ ਕਿੱਦਾਂ ਆਊਗੀ? ਇਸੇ ਹੀ ਗੱਲ ਤੋਂ ਪਰਮੇਸ਼ਵਰ ਨੂੰ ਘਿਣ ਆਉਂਦੀ ਹੈ ਵੀ ਮੈਂ ਇਹਨੂੰ 10 ਨੋਟ ਦਿੱਤੇ ਉਹ 'ਚ ਹੇਰਾ ਫੇਰੀ ਕਰਨ ਲੱਗ ਪਿਆ। ਪਰਮੇਸ਼ਵਰ ਦੀ ਬਖਸ਼ਿਸ਼ ਤੋਂ ਬਿਨਾਂ ਨਹੀਂ ਮਿਲਦਾ ਸਾਨੂੰ ਕੁਛ ਵੀ। ਸੋ ਪ੍ਰਭੂ ਦੀ ਅੱਖ ਉਹਦੇ ਲੋਕਾਂ ਦੇ ਉੱਤੇ ਲੱਗੀ ਰਹਿੰਦੀ ਹੈ। ਇਸ ਕਰਕੇ ਸਾਨੂੰ ਇਹਨਾਂ ਚੀਜ਼ਾਂ ਨੂੰ ਬਹੁਤ ਸਿੱਖਣਾ। ਕਈ ਵਾਰੀ ਘਰਾਂ ਦੀਆਂ ਗੱਲਾਂ ਵਿੱਚ ਮੈਂ ਸੁਣਿਆ, ਉਹ ਕਹਿੰਦੇ ਅਸੀਂ ਤਾਂ ਬਹੁਤ ਕੁਛ ਸੋਚ ਕੇ ਬੈਠੇ ਸੀ ਪਰ ਇਹ ਹੁਣ ਸਾਡੇ ਆਖੇ ਨਹੀਂ ਲੱਗਦੇ। ਇਸ ਲਈ ਜਿਹੜਾ ਘਰ ਦਾ ਮੁਖੀਆ ਹੁੰਦਾ, ਜਿਹੜਾ ਸਿਆਣਾ ਹੁੰਦਾ, ਉਹ ਕੀ ਕਹਿੰਦਾ, ਹੁਣ ਮੈਂ ਇਹਨਾਂ ਲਈ ਕੁਛ ਨਹੀਂ ਕਰਨਾ, ਹੁਣ ਮੈਂ ਸਾਰਾ ਕੁਛ ਦੂਜਿਆਂ ਨੂੰ ਦੇ ਦੇਣਾ। ਕਈ ਵਾਰੀ ਉਹ ਗੁੱਸੇ ਨਾਲ ਆਪਣਿਆਂ ਨੂੰ ਛੱਡ ਕੇ ਦੂਜਿਆਂ ਨੂੰ ਸਾਰਾ ਕੁਛ ਦੇ ਦਿੰਦਾ। ਕਾਹਦੇ ਕਰਕੇ? ਉਹਦੇ ਆਖੇ ਨਹੀਂ ਲੱਗਦੇ, ਉਹਦੀ ਗੱਲ ਨਹੀਂ ਮੰਨਦੇ। ਇੱਦਾਂ ਹੀ ਪਰਮੇਸ਼ਵਰ ਕਈ ਵਾਰੀ ਸਾਡੀਆਂ ਬਰਕਤਾਂ ਦੂਜਿਆਂ ਨੂੰ ਦੇ ਦਿੰਦੇ ਕਿਉਂਕਿ ਅਸੀਂ ਆਖੇ ਨਹੀਂ ਲੱਗਦੇ ਹੁੰਦੇ, ਪਰ ਦਾਵਾ ਸਾਡਾ ਹੀ ਹੁੰਦਾ ਵੀ ਇਹ ਸਾਡਾ ਹੀ ਪਰਮੇਸ਼ਵਰ ਹੈ। ਦਾਅਵੇ ਨੂੰ ਕੀ ਕਰਨਾ ਜੇ ਅਸੀਂ ਆਖੇ ਨਹੀਂ ਲੱਗਦੇ? ਇਸ ਕਰਕੇ ਆਖੇ ਲੱਗਣਾ ਬਹੁਤ ਜ਼ਰੂਰੀ ਹੈ। ਜਦੋਂ ਤੁਹਾਨੂੰ ਬਰਕਤ ਦਿੰਦਾ ਹੈ ਉਹ ਚੈੱਕ ਕਰਦਾ ਤੁਹਾਨੂੰ ਵੀ ਤੁਹਾਨੂੰ ਤੋਲਣਾ ਆਉਂਦਾ, ਕਰਕੇ ਬਾਣੀ 'ਚ ਲਿਖਿਆ ਉਹਨੂੰ ਘਿਣ ਆਉਂਦੀ ਹੈ। ਗਲਤ ਮਾਪ ਤੋਲ ਨੂੰ ਪਸੰਦ ਨਹੀਂ ਕਰਦਾ। ਤੁਸੀਂ ਸਹੀ ਤੋਲਦੇ ਹੋ, ਜੇਕਰ ਤੁਸੀਂ ਸਹੀ ਤੋਲਦੇ ਹੋ ਤੇ ਉਹ ਤੁਹਾਨੂੰ ਜ਼ਿਆਦਾ ਦਿੰਦਾ, ਕਿਉਂਕਿ ਤੁਸੀਂ ਸਹੀ ਤੋਲਦੇ ਹੋ ਅਤੇ ਉਹਦੇ ਹੁਕਮ ਨੂੰ ਪੂਰਾ ਕਰਦੇ ਹੋ। ਪਵਿੱਤਰ ਹੈਕਲ ਦਾ ਹਿੱਸਾ ਹੈਕਲ ਨੂੰ ਦੇਣਾ ਸਿੱਖੋ, ਆਪਣੇ ਘਰ ਦਾ ਆਪਣੇ ਘਰ ਵਿੱਚ ਰੱਖਣਾ ਸਿੱਖੋ। ਬਹੁਤੇ ਆਦਮੀ ਗਰੀਬ ਆ, ਗਰੀਬ ਉਹ ਹੈ ਨਹੀਂ ਗੇ ਅਸਲ ਦੇ ਵਿੱਚ, ਪਰ ਉਹ ਗਰੀਬ ਕਿਉਂ? ਆਪਣੀਆਂ ਮਨ ਮਰਜ਼ੀਆਂ ਤੇ ਆਪਣੀਆਂ ਗਲਤੀਆਂ ਕਰਕੇ ਉਹ ਗਰੀਬ ਨੇ, ਕਿਉਂਕਿ ਉਹ ਤੋਲ ਦੇ ਵਿੱਚ ਗੜਬੜ ਕਰਦੇ ਆ। ਪਰਮੇਸ਼ਵਰ ਨੂੰ ਤੋਲ ਦੇ ਵਿੱਚ ਜਿਹੜੀ ਗੜਬੜ ਹੈ ਉਹ ਪਸੰਦ ਨਹੀਂ ਹੈ। ਇਹਦੇ ਤੋਂ ਪਰਮੇਸ਼ਵਰ ਨੂੰ ਬਹੁਤ ਘਿਣ ਆਉਂਦੀ ਹੈ। ਬਹੁਤੇ ਪਰਿਵਾਰਾਂ ਵਿੱਚ ਸਭ ਕੁਝ ਠੀਕ ਆ, ਬਹੁਤ ਰਿਸ਼ਤਾ ਵੀ ਪ੍ਰਭੂ ਦੇ ਨਾਲ ਅੱਛਾ ਹੈ, ਪਰ ਇੱਥੇ ਪਹੁੰਚ ਕੇ ਉਹ ਮਾਰ ਖਾਂਦੇ ਆ, ਇੱਥੇ ਪਹੁੰਚ ਕੇ ਉਹ ਧੋਖਾ ਖਾਂਦੇ ਆ, ਕਿਉਂਕਿ ਉਹ ਸਹੀ ਤੋਲ ਨਹੀਂ ਪਾਉਂਦੇ। ਸ਼ੈਤਾਨ ਉਹਨਾਂ ਨੂੰ ਧਨ ਦੀ ਤਾਕਤ ਨਾਲ ਹਰਾਉਣ ਦੀ ਯੋਜਨਾ ਵਿੱਚ ਕਾਮਯਾਬ ਹੋ ਜਾਂਦਾ ਹੈ, ਤਾਂ ਹੀ ਉਹ ਪਰਮੇਸ਼ਵਰ ਦੀ ਨਜ਼ਰ ਵਿੱਚ ਪੂਰਨ ਰੂਪ ਵਿੱਚ ਧਰਮੀ ਨਹੀਂ ਹੁੰਦੇ। ਇਸੇ ਕਰਕੇ ਉਹਨਾਂ ਦੀਆਂ ਪ੍ਰਾਰਥਨਾਵਾਂ ਦੇ ਉੱਤਰ ਨਹੀਂ ਆਉਂਦੇ, ਇਸੇ ਕਰਕੇ ਉਹਨਾਂ ਨੂੰ ਗਿੜਗਿੜਾਉਣਾ ਪੈਂਦਾ ਆ, ਕਰਕੇ ਉਹ ਪਰਮੇਸ਼ਵਰ ਦੇ ਨਾਲ ਵਫ਼ਾਦਾਰੀ ਨਹੀਂ ਨਿਭਾਉਂਦੇ। ਸੋ ਅੱਜ ਦਾ ਵਚਨ ਸਵਰਗ ਰਾਜ ਦੀ ਤਿਆਰੀ ਲਈ ਹੈ, ਕਿਉਂਕਿ ਛੋਟੀਆਂ ਛੋਟੀਆਂ ਚੀਜ਼ਾਂ ਸਾਨੂੰ ਪਰਮੇਸ਼ਵਰ ਦੀ ਵੱਡੀਆਂ ਜਿਹੜੀਆਂ ਯੋਜਨਾਵਾਂ ਨੇ, ਪਰਮੇਸ਼ਵਰ ਦੀ ਵੱਡੀ ਕਿਰਪਾ ਹੈ, ਉਹਦੇ ਤੋਂ ਸਾਨੂੰ ਵੱਖਰਾ ਕਰਦੀਆਂ ਨੇ। ਜੇਕਰ ਤੁਸੀਂ ਸੱਚੀ ਪਰਮੇਸ਼ਵਰ ਨੂੰ ਪਿਆਰ ਕਰਦੇ ਹੋ ਤਾਂ ਤੁਸੀਂ ਪਹਿਲ ਕਿਹਨੂੰ ਦਿਓਗੇ? ਪਰਮੇਸ਼ਵਰ ਨੂੰ। ਪਰ ਪਹਿਲ ਅਸੀਂ ਦੇ ਕਿਹਨੂੰ ਰਹੇ ਹਾਂ? ਧਨ ਨੂੰ। ਪਿਆਰ ਪਰਮੇਸ਼ਵਰ ਨੂੰ ਕਰਦੇ ਹਾਂ, ਪਹਿਲ ਧਨ ਨੂੰ ਦਿੰਦੇ ਹੋ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਤੁਸੀਂ ਪਰਮੇਸ਼ਵਰ ਤੇ ਭਰੋਸਾ ਕਰਦੇ ਹੋ ਕਿ ਆਪਣੇ ਆਪ ਤੇ ਭਰੋਸਾ ਕਰਦੇ ਹੋ। ਦਸਵੰਧ ਖਾਣਾ ਵੀ ਪਾਪ ਹੈ, ਕਿਉਂਕਿ ਦਸਵੰਧ ਹੁਕਮ ਹੈ ਨਾ ਕਿ ਬੇਨਤੀ। ਮਤੀ 5:8 ਵਿੱਚ ਦੇਖੋ ਕੀ ਲਿਖਿਆ, ਧਨ ਉਹ ਜਿਹੜੇ ਸ਼ੁੱਧ ਮਨ ਹਨ। ਧਨ ਉਹ ਹੈ ਜਿਹੜੇ ਸ਼ੁੱਧ ਮਨ ਹੈ। ਸਾਨੂੰ ਇੱਥੇ ਸ਼ੁੱਧ ਹੋਣਾ ਪੈਣਾ। ਇਹ ਸਤਸੰਗ ਸ਼ੁੱਧ ਹੋਣ ਦੇ ਲਈ ਕੀਤਾ ਜਾਂਦਾ, ਖਾਲਸ ਹੋਣ ਦੇ ਲਈ ਕੀਤਾ ਜਾਂਦਾ ਹੈ। ਉਹ ਜਿਹੜੇ ਸ਼ੁੱਧ ਮੰਨਿਆ ਉਹਨਾਂ ਨੇ ਕੀ ਕਰਨਾ? ਦੇਖੋ ਬੜੀ ਇੰਪੋਰਟੈਂਟ ਚੀਜ਼ ਆ, ਬਹੁਤ ਹੀ ਖਾਸ।
कई बार असी बाइबल दे बाकी हुक्मां नूं बहुत ही तरजीह दिंदे आ, पर एक दो हुक्मां नूं छड्ड के सानूं लगदा असी प्रभु दे उस किंगडम दे विच जा सकदे आ, पर इदां होणा नहीं आ। करके प्रभु दा वचन की कहिंदा, पढ़ो जरा, धन ओह जिहड़े शुद्ध मन हन, कहिंदा धन आ ओह जिहड़े शुद्ध मन आ, मन दे साफ बंदे आ, तोल विच गड़बड़ नहीं करदे। हांजी, क्यों जो ओह परमेश्वर नूं वेखणगे। हां, जिहड़े मन दे शुद्ध आ उहनां ने किहनूं देखणा, इहदा मतलब जिहड़े मन दे शुद्ध नहीं उहनां ने परमेश्वर नूं वेखणा नहीं आ। इसे करके बाणी च लिखिआ धन ओह है जिहड़े मन दे शुद्ध आ, जिहड़े परमेश्वर नूं वेखणगे। किन्ने जाणे चाहुंदे आ परमेश्वर नूं वेखण? वाओ, प्रेज़ द लॉर्ड, हालेलुया। फिर हुण आपां नूं की करना पैणा, तोल सही करना पैणा। जिथे जिथे आपां गड़बड़ करदे सी उहनूं बंद कर दिओ। कल्ला दूसरे व्यक्ति नूं तोल पूरा करके देण दे नाल असीं धर्मी नहीं बणदे, परमेश्वर नूं भी पूरी तकड़ी नाल तोल के देणा। तां ही उह सानूं अपणियां बरकतां दे नाल भरदा ते मालोमाल करदा। मन शुद्ध है, तोल च फर्क है, फिर मन नहीं शुद्ध। तो जे मन शुद्ध है, तोल च फर्क नहीं हैगा, फिर मन शुद्ध है। मन किवें शुद्ध हो सकता है? पैसे नूं पैसे दी थां रखना और परमेश्वर नूं परमेश्वर दी थां ते रखना। असीं गलती की करदे आ, जिथे जिथे उहदी थां आ असीं उत्थे उत्थे नहीं उहनूं रखदे। इस करके सानू मुसीबत दे विचों दी लंघना पैंदा है। सो प्रभु दे वचन जिहड़े अज असीं सुणे आ, मैं यकीन रखदा इह तुहाडे लई बहुत पावरफुल है। भावें कि अज थोड़ा जिहा वचन जिहड़ा ओह लेंथी नहीं सीगा और एग्जाम्पल इन्ने ज़्यादा मैं लियांदे नहीं, क्योंकि मैं पिछली बारी उस एपीसोड दे नाल इहनूं जोड़ना चाहुंदा। मैं इह विश्वास रखदा कि तुसीं सारे ईमानदार ਅਤੇ ਧਰਮੀਆਂ ਦੀ ਲੰਬੀ ਕਤਾਰ ਦੇ ਵਿੱਚ ਖੜ੍ਹੇ ਹੋਵੋਗੇ ਔਰ ਤੁਸੀਂ ਸ਼ੁੱਧ ਮਨ ਹੋਵੇਗਾ ਤੁਹਾਡਾ ਔਰ ਤੁਸੀਂ ਪਰਮੇਸ਼ਵਰ ਨੂੰ ਦੇਖੋਗੇ। ਹੁਣ ਤੋਂ ਲੈ ਕੇ ਹਮੇਸ਼ਾ ਤੱਕ ਪਰਮੇਸ਼ਵਰ ਦੀ ਕਿਰਪਾ ਤੁਹਾਡੇ ਸਾਰਿਆਂ ਦੇ ਉੱਤੇ ਬਣੀ ਰਹੇ। ਯਿਸੂ ਮਸੀਹ ਦੇ ਨਾਚ ਮੰਗਦੇ ਹਾਂ। ਆਈਏ ਆਪਣੀਆਂ ਅੱਖਾਂ ਨੂੰ ਬੰਦ ਕਰੀਏ, ਆਖਰੀ ਅਰਦਾਸ ਕਰਾਂਗੇ। ਸਰਵ ਸ਼ਕਤੀਮਾਨ ਪਿਤਾ, ਅਸੀਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਵੱਡੀ ਕਿਰਪਾ, ਰਹਿਮਤ, ਫਜ਼ਲ, ਪ੍ਰੇਮ, ਮੁਹੱਬਤ ਦੇ ਲਈ ਪ੍ਰਭੂ ਜੀ। तेरे लोगों के उत्ते ये वचन बहुत ही गहराई दे नाल काम करे। तुसी अपने लोगों नू पापा तो बचाउण दे लई, नवा जीवन देण दे लई, अपने हुक्म देण दे लई इस धरती उत्ते आए हो। अज भी बहुत सारे लोग तौबा करके बपतिस्मा लै के तेरे कानूनां दीआं धज्जियां उड़ाउंदे ने और तेरे कानूनां नू अपनी जिंदगी तो बेमुख करदे ने। और बहुत सारे प्रभु उस जिहड़ा बहुत ही इंपॉर्टेंट है कि तुसीं मेरे कोल आओ मैं तुहानूं बरकत देवांगा, और प्रभु इह लोक हठी लोक और प्रभु इह लोक तेरे वचन दी अणगिया करन वाले लोक और प्रभु इह लोक जिन्हां तों तैनूं घिणाउंदी है तकड़ी दे नाप तोल विच फर्क करन वाले लोक। असीं प्रार्थना करदे हां प्रभु तुसीं नरवाई नाल इहनां दा सुधार करो, तुसीं बख्श दिओ उहनां नूं तां कि सब बड़ी पवित्रता नाल तेरी हजूरी विच आ सकण। आओ पिता जी सानू संभालो, थाड़ा नाम मुबारक होवे, अपने लोगों नू बड़ी बरकत दियो और पिता जी आने वाले दिनों विच असी सीख सकीए कि जो धन असी प्रभु की हजूरी विच देना है उहदी अहमियत की है, उहदे असूल की ने और रब दे इंसान वास्ते वादे की ने और परमेश्वर इंसान दे नाल किन्ना प्यार करदे ने। प्रभु तुसी साडा विजडम खोल लिओ, असी थाडी परजा दे नाल इन्हां गल्लां नूं सांझा कर सकीए। आओ अज दे वचन नूं पढ़े ते सुने जाण उत्ते बरकत दिओ, साडियां बेनतियां प्रवान करो। सारी प्रार्थना सतगुरु येसु जी दे पाक पवित्र जिंदा नाम च असी सारे ही मिल के मंगदे हाँ। देखने दे लई हुणे सब्सक्राइब करो साडा यूट्यूब चैनल पास्टर देओल खोजेवाला। हर समय परमेश्वर दे वचन दा आनंद लैण दे लई फॉलो करो साडा फेसबुक पेज पास्टर देओल खोजेवाला
जीसस हीलिंग मिनिस्ट्री। सत्संग दा समा हर एतवार अते हर वीरवार सवेरे 10 बजे तो 2 बजे तक। प्रार्थना करवाउन अते होर जानकारी लई तुसी साडे इस नंबर ते संपर्क कर सकदे हो 0182 2516 777।